हेलो जी, सत श्री अकाल जी सारिआं नूं। पंजाबी कॉर्नर ते तुहाडा स्वागत है। होर सुनाओ जी, की हाल चाल है? मैनूं पूरी उम्मीद है वी तुसीं सारे वधिया होवोगे, ठीक ठाक होवोगे। लो जी, अज्ज मैं तुहानूं होर सोहणे सोहणे सूट विखाउणी हैगी। तो इह इक्को ही भैन दा ऑर्डर है, सारा ऑर्डर है जिहड़ा इह ब्याह दा ऑर्डर हैगा। तो मैं तुहानूं इक आइडिया मिल जूगा, है ना, जिस तरह हुण ट्रेंड चलिया वी सारिआं ने इक्को जिहे सूट पाउणे हुंदे ने, इक्को कलर डिजाइन दे। तो आप तुम दिखाने भी किस तरह के सूट ने तुम तैयार करवा सकते हो, क्योंकि जी बहुत ज़्यादा हम रवाज है भी मावा धियां ने इको जी पाने होंगे ने। ठीक है, चलो जी आप वीडियो शुरू करते हैं। तो इन्हों के फुल पिक्स तो इंस्टाग्राम पर मिल जाएंगी। इंस्टाग्राम का जो लिंक है जी वो डिस्क्रिप्शन बॉक्स में है, तुम उतो चैक कर लियो। तो जे तुम चैनल पर नवे हो, मेरे डिजाइन तुम्हें वधिया लगे, है ना, रंग कॉम्बीनेशन वधिया लगे, तो वीडियो में लाइक शेयर कमेंट करना बिल्कुल ना भूलना, चैनल में सबसक्राइब जरूर करें। लो जी, सब तो पहले है छोटी जी फ्राक, बहुत सोहनी है फ्राक, फ्रॉक फ्राक कह लीजिए, फ्रॉक कह लीजिए, कोई गल नहीं। ठीक है, ये देखो ये गले का काम है, ये छोटे बच्चे की है, ये घेर बनाया हुआ आप। ठीक है, घेर के उपर दो फुल ला गए, ये आप देख के बनाए रहे, है ना, भी दो फुल जे अपन बड़ा घेरा होगा तीन पैण जे दो। तो मेन गल ये भी है ना, जो रेट वध घट हुंदा है ना, जिस तरह फ्रॉक सूट बनाने ने जी, है ना, जो कोई भी सूट बनाना भी आपर वर्क कि करें, जिस तरह फ्रॉक सूट कई इस तरह होंगे ने, कल फ्रंट फ्रंट पर कम हों, कई फ्रॉक सूट इस तरह होंगे ने बैक पर भी सेम कम हों, ये आप बैक पर भी सेम कम करे। ठीक है, उन्ना ही कम है जोड़ा बैक पर है, उन्ना ही कम है जोड़ा फ्रंट पर है। तो दो मशीन के नाल तैयार करे, आरी तो दूसरी मशीन में दो मशीन दो वर्करा ने यह सूट तैयार करे, इस तरह ने भी सारा पारी ची बनाता, बहुत सोहना सूट है जी। ये आप छोटी जी सलवार बनाई है बच्चे की, सलवार है नाल, बहुत सोहना सूट है जी। थोड़े भी है ना बच्चा हैगा एडा क, तो जे थोड़े भी ना इस तरह तुम्हें भी ऑर्डर देना जी, तुम दे सकते हो ना भी इको जो सूट बनवाने ने। तो एक गल मैं तुम्हें हमने क्लीयर कर देना चाहनी हाँ, है ना, तो भी ज़्यादा ये कपड़ों के पिछे है ना भी ये बच्चे का जी रेट बहुत अद्धा ही पैजू साढ़े ना, इस तरह नहीं होंगे जी। जिस तरह हम ये उपर है ना फ्रॉक है ये पूरा एक, इस तरह जी फ्रॉक सूट है बच्चे का, एक सूट ना भी ज़्यादा कम होया हुआ उपर, है ना, कि बड़ी फ्रॉक बनाई है, गले का कम करे आप, बूटे बनाए ने। तो बाकी जिस तरह टेलर है इन्होंने वो पूरे फ्रॉक सूट के ही पैसे लेने ने, चाहे तुम छोटा बनवा लो चाहे व्डा, ये वो अपनी पूरी सिलाई लैणगे। उन्होंने कहने का यह भाव है जी, असं कह भी दें कई बार भी छोटे ने कहे जी, असं उन्नी कटिंग करी है, सीना भी असं उन्निया मारिया ने, कटिंग उन्नी करी है, पाइपिंग वगैरह असं सारा कुछ उन्ना लाया भी, व्डे छोटे का कोई ओ नहीं है। कहने सगो जी व्डे सूट होंगे ने वो साढ़े हाथ लगे होंगे ने, भी असं फटाफट कटिंग पा दें, भी छोटे बच्चे का सूँ बहुत सोच विचार के समझ के कटिंग करनी पैंती है, भी साढ़े सूट के कित भी गड़बड़ ना हो जाए। यही कारण होंगे जी, है ना, कपड़ा भी आप सेम लाने, वर्क भी सेम करते हैं, तो स्टिचिंग भी सेम हो जाती है, फिर रू जो रेट होंगे वो कोई ज़्यादा फर्क नहीं होंगे। ठीक है, फिर चुनिया भी ये ना मैं देख लूँ, जो छोटी चुनी निकली तुम दिखाई जाऊँगी, ये पहला सूट हो गया, तुम समझ आ गया वो छोटे बच्चे की फ्रॉक है, डिजाइन सेम होंगे, तुम्हें आइडिया भी मिल जूगा नाले भी तुम किस तरह नाल, है ना, सेम डिजाइन के तुम रेडी करवा सकते हो। ये बड़ा फ्रॉक सूट है जी, ये उस हिसाब न चार फुल पै गए ने, जे छोटा होंगे तो दो पैंते, जे इस तो चार मीडियम होंगे तो तीन पै जाते। सेम वर्क है जोड़ा बैक साइड से करे, काफ़ी ज़्यादा ये उपर आप वर्क कराया हुआ है, तो देखो चेस्ट के उपर बरीक बुटी आऊगी, तो गले के उपर यह वर्क आऊगा, ये नाल सेम बांधा वर्क है। तो यह सलवार भाई चेक कर लेंगे, मैंने तो नहीं पता टेलर ने कट्ठिया पड़ाती भी कि सूट ना कि सलवार वो इंच टेप ना मिल के, है ना, कस्टमर अपना पा लेंगे। दीदी थोड़े तो सूट ने यह देखते हो जो तुम, मैंने सुखविंदर कौर दीदी असी सलवार थोड़िया ही पावे लिफाफे क्ड लियो, सब पता जी पता नहीं लगता भी कि सलवार कि ना, जो टेलर नाप दिता से उन्होंने अपने हिसाब से पड़ाती है कट के सारिया, उन्होंने भी मैंने यही गल कह के दी है, कहने मैडम हमें नहीं मालूम कौन से साथ कौन सी सलवार है ना, कस्टमर को ही मालूम होगा, हमने बना दिया अभी हमें सेटिंग नहीं आ रहा। एक ये आ गई सलवार, हम सूट उपर ही इस तरह का वर्क होगा, दो फ्रॉक सूट हो गए। जो तुम सूट तो कराओगे सेम डिजाइन इस तरह का बनूगा, ये थोड़ा पता लग, ये घेर का कम आऊगा। ठीक है, सब तो पहला ये कम आ गया, है ना, फिर इस तरह आजगा ये बेचारे बूटा आजगा, उपर में ये जाएंगे पैनल, सेंटर पैनल जाएंगे,
ਇੱਥੇ ਦੋ ਬੂਟੇ ਹੋਰ ਵੱਡੇ ਆ ਜਾਣਗੇ ਫਿਰ ਨੈਕ ਦੇ ਉੱਪਰ ਸੇਮ ਡਿਜ਼ਾਇਨ ਹੈ ਦੇਖੋ ਕਾਫੀ ਜ਼ਿਆਦਾ ਹੈਵੀ ਸੂਟ ਹੈ ਇਹ ਇਸ ਤਰ੍ਹਾਂ ਨਹੀਂ ਹੈਗਾ ਜੀ ਵੀ ਹਲਕਾ ਕੋਈ ਇਹਦੇ ਉੱਪਰ ਕੰਮ ਕਰਿਆ ਹੋਇਆ ਬਾਂਹ ਦਾ ਕੰਮ ਆ ਗਿਆ ਬਾਂਹ ਦੇ ਉੱਪਰ ਵੇਲ ਹੈਗੀ ਬਾਂਹ ਦੇ ਉੱਪਰ ਬੂਟੀ ਆ ਬਾਕੀ ਤਾਂ ਮੈਨੂੰ ਲੱਗਦਾ ਜੀ ਸਾਰੀਆਂ ਸੂਟ ਹੀ ਹੋਣਗੇ ਸੇਮ ਹੈ ਇਹ ਵੀ ਸੂਟ ਹੈਗਾ ਠੀਕ ਹੈ ਨਾਭੀ ਅੱਠ ਨੇ ਇਹ ਪੂਰੇ ਜੀ ਜਿਹੜੀ ਕੋਈ ਫਰੋਕ ਹੋਈ ਕਾਹ ਫਰੋਕ ਹੋਇਆ ਬਾਕੀ ਸੂਟ ਨੇ ਤਿੰਨ ਫਰੋਕ ਸੂਟ ਨੇ ਇਹਦੇ ਵਿੱਚ ਪੰਜ ਸੂਟਾਂ ਨਾਲ ਸਲਵਾਰ ਸੂਟਾਂ ਨਾਲ ਇਸ ਤਰ੍ਹਾਂ ਦੇ ਇਹ ਅੱਠ ਬਣਵਾਏ ਨੇ ਇਹਨਾਂ ਨੇ ਵਿਆਹ ਜਿਸ ਤਰ੍ਹਾਂ ਦਾ ਵੀ ਥੀਮ ਹੁੰਦਾ ਘੇਰ ਆ ਗਿਆ ਵਿੱਚ ਬੂਟੇ ਆ ਗਏ ਸੇਮ ਬੈਕ 'ਤੇ ਆ ਗਿਆ ਕੰਮ ਸੇਮ ਆ ਗਿਆ ਜੀ ਨੈਕ ਦੇ ਇਹ ਫਿਰ ਕਮੀਜ਼ ਆ ਗਿਆ ਬਾਕੀ ਕਮੀਜ਼ਾਂ ਦਾ ਤੁਹਾਨੂੰ ਮੈਂ ਡਿਜ਼ਾਇਨ ਦਿਖਾਈ ਦਿੱਤਾ ਸੇਮ ਹੈਗਾ ਹੈ ਨਾ ਥੋੜ੍ਹਾ ਜਿਹਾ ਕਲਰ ਦਾ ਫਰਕ ਆ ਪਰ ਕੈਮਰੇ 'ਚ ਬਹੁਤ ਫਰਕ ਆ ਰਿਹਾ ਹਲਕਾ ਜਿਹਾ ਫਰਕ ਹੈ ਜੀ ਜ਼ਿਆਦਾ ਫਰਕ ਨਹੀਂ ਹੈਗਾ ਇਹ ਅੱਠ ਸੂਟ ਬਣਾਏ ਨੇ ਆਪਾਂ ਇਸ ਤਰ੍ਹਾਂ ਦੇ ਸੇਮ ਡਿਜ਼ਾਇਨ ਆਪਾਂ ਅੱਠ ਬਣਾਏ ਨੇ ਤੁਸੀਂ ਵੀ ਇਸ ਤਰ੍ਹਾਂ ਦੇ ਜਿਹੜੇ ਡਿਜ਼ਾਇਨ ਨੇ ਟਰਾਈ ਕਰ ਸਕਦੇ ਹੋ ਜੇ ਤੁਹਾਨੂੰ ਪਸੰਦ ਹੈ ਜੀ ਕੋਈ ਇਸ ਤਰ੍ਹਾਂ ਵਿਆਹ ਦਾ ਔਡਰ ਦੇਣਾ ਤੁਸੀਂ ਮੈਨੂੰ ਦੇ ਸਕਦੇ ਹੋ ਪਰ ਹੱਥ ਬੰਨ ਕੇ ਵੀ ਰਿਕੁਐਸਟ ਹੈ ਪਲੀਜ਼ ਟਾਈਮ ਜ਼ਰੂਰ ਦੇ ਦਿਓ ਇਸ ਤਰ੍ਹਾਂ ਦੇ ਕੰਮਾਂ ਨੂੰ ਨਾ ਟਾਈਮ ਲੱਗ ਜਾਂਦਾ ਨੈਕਸਟ ਡਿਜ਼ਾਇਨ ਇਹਨਾਂ ਦਾ ਇਹ ਵਾਲਾ ਜੀ ਇਹ ਤਿੰਨ ਨੇ ਇਹ ਡਿਜ਼ਾਇਨ ਇਹਨਾਂ ਦੇ ਤਿੰਨ ਨੇ ਇਹ ਡਿਜ਼ਾਇਨ ਇਸ ਤਰ੍ਹਾਂ ਦਾ ਚਾਹੇ ਇੱਕ ਖੋਲ੍ਹ ਲਓ ਚਾਹੇ ਆਪਾਂ ਸਾਰੇ ਖੋਲ੍ਹ ਲਓ ਹੈ ਨਾ ਉਹਦੇ ਨਾਲ ਕੋਈ ਖਾਸ ਖਾਸ ਉਹ ਨਹੀਂ ਹੁੰਦਾ ਡਿਜ਼ਾਇਨ ਦਿਖਾ ਦਿੰਦੀ ਹਾਂ ਤੁਹਾਨੂੰ ਮੈਂ ਸਹੀ ਜੀ ਹਾਂ ਹੋ ਗਿਆ ਹੋ ਕੇ ਆ ਗਿਆ ਮਹਿੰਦੀ ਰੰਗ ਦਾ ਚੁੰਨੀ 'ਤੇ ਵੀ ਕਢਾਈ ਹੈ ਮਹਿੰਦੀ 'ਤੇ ਇਹ ਸਭ ਤੋਂ ਪਹਿਲਾਂ ਘੇਰ ਦਾ ਕੰਮ ਹੈ ਬਹੁਤ ਜ਼ਿਆਦਾ ਸੋਹਣਾ ਡਿਜ਼ਾਇਨ ਹੈ ਜੀ ਇਹ ਤੁਸੀਂ ਜ਼ਰੂਰ ਟਰਾਈ ਕਰਿਓ ਹਾਂ ਲਓ ਜੀ ਘੇਰ ਦੇ ਉੱਪਰ ਕੰਮ ਆ ਗਿਆ ਹੈ ਨਾ ਵਿੱਚ ਬੂਟੀ ਆ ਗਈ ਇਹ ਤਾਂ ਹੈਗਾ ਨੈਕ ਦਾ ਕੰਮ ਠੀਕ ਹੈ ਸਲਵਾਰ 'ਤੇ ਇਹਨਾਂ ਨੇ ਪਤਾ ਨਹੀਂ ਕਰਵਾਇਆ ਪਰ ਇਹਨਾਂ ਨੇ ਇਹ ਸਲਵਾਰ 'ਤੇ ਵੀ ਸੇਮ ਵਰਕ ਸੀ ਪਰ ਇਹਨਾਂ ਨੇ ਨਹੀਂ ਕਰਵਾਇਆ ਹੈਗਾ ਜਿਹੜਾ ਇਹ ਵਾਲਾ ਕੰਮ ਹੈ ਨਾ ਸੇਮ ਇੰਨਾ ਹੀ ਇਹ ਸਲਵਾਰ 'ਤੇ ਹੋਇਆ ਸੀ ਅਸਲੀ ਡਿਜ਼ਾਇਨ ਇਹ ਹੈ ਜੀ ਅਤੇ ਇਹਦੇ ਗਲੇ ਦੇ ਉੱਪਰ ਨਹੀਂ ਵਰਕ ਸੀ ਇਹਨਾਂ ਨੇ ਪਤਾ ਕੀ ਕਰਿਆ ਦੀਦੀ ਹੋਰਿਆਂ ਨੇ ਇਹ ਕੰਮ ਇੱਥੋਂ ਸਕਿੱਪ ਕਰਵਾ ਕੇ ਸਲਵਾਰ ਤੋਂ ਸਕਿੱਪ ਕਰਵਾ ਕੇ ਗਲੇ ਦੇ ਉੱਪਰ ਕਰਵਾ ਦਿੱਤਾ ਹੈਗਾ ਇਸ ਤਰ੍ਹਾਂ ਸੇਮ ਡਿਜ਼ਾਇਨ ਦੇ ਸੂਟ ਨੇ ਇਹ ਇਸ ਤਰ੍ਹਾਂ ਬਣੇ ਹੋਏ ਤਿੰਨ ਸੂਟ ਇਹਨਾਂ ਦੇ ਇਹ ਨੇ ਸਾਰੇ ਇੱਕੋ ਜਿਹੇ ਨੇ ਕੋਈ ਰਾਹ ਦਿਖਾਉਣ ਦਾ ਹੈ ਨਹੀਂ ਪਿਸਤਾ ਜਿਹਾ ਕਲਰ ਹੈ ਇਹ ਕੈਮਰੇ ਦੇ ਵਿੱਚ ਬਹੁਤ ਜ਼ਿਆਦਾ ਲਾਈਟ ਆ ਰਿਹਾ ਪਰ ਇਹ ਇੰਨਾ ਲਾਈਟ ਕਲਰ ਨਹੀਂ ਅਤੇ ਇਹਨਾਂ ਦੇ ਨਾਲ ਇਸ ਤਰ੍ਹਾਂ ਪਿੰਕ ਦੁਪੱਟੇ ਨੇ ਰੂਮ ਦੇ ਨਾਲ ਪਿੰਕ ਦੁਪੱਟੇ ਨੇ ਇਹਨਾਂ ਦੇ ਨਾਲ ਗ੍ਰੀਨ ਦੁਪੱਟੇ ਆ ਸੂਟ ਨਾਲ ਦੇ ਦੁਪੱਟੇ ਨੇ ਉਸ ਤੋਂ ਬਾਅਦ ਇੱਕ ਇਹਨਾਂ ਦਾ ਹੈਗਾ ਜੀ ਮਹਿੰਦੀ ਸੂਟ ਮਹਿੰਦੀ ਇਸ ਤਰ੍ਹਾਂ ਇਹ ਸਾਰਾ ਕੰਮ ਹੈ ਜਿਹੜਾ ਆਪਾਂ ਆਰੀ ਦਾ ਕਰਵਾਇਆ ਗਾ ਅਤੇ ਇਹਦੇ ਨਾਲ ਦਾ ਇੱਕ ਸੂਟ ਜਿਹੜੇ ਇਹਦੇ ਨਾਲ ਦੇ ਆਪਾਂ ਸੂਟ ਨੇ ਉਹ ਹੈਂਡ ਵਰਕ 'ਚ ਵੀ ਆਪਣੇ ਕੋਲ ਹੋ ਕੇ ਆਏ ਨੇ ਮੈਂ ਤੁਹਾਨੂੰ ਪਹਿਲਾਂ ਪਰਪਲ ਦਿਖਾਇਆ ਸੀ ਹੈਂਡ ਵਰਕ ਦਾ ਲਓ ਜੀ ਇਹ ਆਰੀ ਦਾ ਪਰ ਇਹਦੇ ਨਾਲ ਅਸੀਂ ਸੇਮ ਡਿਜ਼ਾਇਨ ਨਾ ਹੈਂਡ ਵਰਕ ਦਾ ਬਣਾਇਆ ਸੀ ਇੱਥੇ ਮੈਂ ਪਿੱਕ ਲਾ ਦੂੰਗੀ ਵੀ ਕਿਸ ਤਰ੍ਹਾਂ ਦਾ ਸੀ ਇੱਕ ਸੀ ਇਹਦੇ ਨਾਲ ਲਵੈਂਡਰ ਦਾ ਬਣਾਇਆ ਲਵੈਂਡਰ ਕਲਰ 'ਚ ਹੈਂਡ ਵਰਕ ਬਣਾਇਆ ਗਾ ਅਤੇ ਇੱਕ ਮਹਿੰਦੀ 'ਚ ਬਣਾਈ ਸੀ ਪਰ ਇਹਨਾਂ ਨੇ ਦੀਦੀ ਹੋਰਾਂ ਨੂੰ ਕਹਿੰਦਾ ਨਾ ਵੀ ਕਹਿੰਦੀ ਨਹੀਂ ਸਾਨੂੰ ਆਰੀ 'ਚ ਬਣਵਾ ਕੇ ਦਿਉ ਕਈ ਕਸਟਮਰ ਇਸ ਤਰ੍ਹਾਂ ਵੀ ਹੁੰਦੇ ਨੇ ਜੀ ਜੋ ਲਾਈਕ ਨਹੀਂ ਕਰਦੇ ਹੈਗੇ ਹੈਂਡ ਵਰਕ ਲਓ ਜੀ ਇਹ ਗਲੇ ਦਾ ਕੰਮ ਇਸ ਤਰ੍ਹਾਂ ਗਲੇ ਦਾ ਕੰਮ ਆ ਗਿਆ ਘੇਰ ਦਾ ਆ ਗਿਆ ਬਾਂਹ ਦਾ ਆ ਗਿਆ ਫੋਰ ਸਾਈਡ ਦੁਪੱਟਾ ਇਹਦਾ ਔਰਗੈਂਜਾ ਦਾ ਇਸ ਤਰ੍ਹਾਂ ਫੋਰ ਸਾਈਡ ਦੁਪੱਟਾ ਹੋ ਲਓ ਜੀ ਇਹ ਵਾਲਾ ਸੂਟ ਆ ਇਹ ਹੈਗਾ ਆਪਣੇ ਪੂਰੇ ਵਿਆਹ ਦਾ ਔਡਰ ਅਤੇ ਹੈਗਾ ਜੀ ਪਲਾਜੋ ਇਹ ਪਲਾਜੋ ਦੇ ਉੱਪਰ ਲਓ ਜੀ ਇਹ ਪਲਾਜੋ ਦੇ ਉੱਪਰ ਫਰਕ ਜੇ ਤੁਹਾਨੂੰ ਸੂਟ ਪਸੰਦ ਆ ਜੀ ਤੁਸੀਂ ਸਕਰੀਨਸ਼ੋਟ ਲੈ ਸਕਦੇ ਹੋ ਅਤੇ ਵਟਸਐਪ 'ਤੇ ਮੈਨੂੰ ਔਡਰ ਕਰ ਸਕਦੇ ਹੋ ਜਿਸ ਤਰ੍ਹਾਂ ਇਹ ਭੈਣ ਨੇ ਕਰਵਾਏ ਨੇ ਹੈ ਨਾ ਵਿਆਹ ਦੇ ਵਿੱਚ ਇਸ ਤਰ੍ਹਾਂ ਤੁਸੀਂ ਸਾਰੇ ਸੂਟ ਇੱਕੋ ਜਿਹੇ ਰੈਡੀ ਕਰਵਾ ਸਕਦੇ ਹੋ ਬਹੁਤ ਜਲਦ ਆਪਾਂ ਤੁਹਾਨੂੰ ਲਹਿੰਗੇ ਵੀ ਦਿਖਾਵਾਂਗੇ ਬ੍ਰਾਈਡਲ ਲਹਿੰਗੇ ਤਿਆਰ ਹੋ ਰਹੇ ਨੇ ਮੇਰੇ ਕੋਲ ਵਿਆਹ ਦੇ ਔਡਰ ਮੇਰੇ ਕੋਲ 3-4 ਹੈਗੇ ਨੇ ਇਸ ਟਾਈਮ ਲਓ ਜੀ ਅੱਜ ਵਾਲੇ ਮੈਂ ਤੁਹਾਨੂੰ ਸੂਟ ਵਿਖਾਏ ਨੇ ਮੈਨੂੰ ਪੂਰੀ ਉਮੀਦ ਆ ਵੀ ਤੁਹਾਨੂੰ ਵਧੀਆ ਲੱਗੇ ਹੋਣਗੇ ਅਤੇ ਵਿਆਹ ਦੇ ਇਸ ਟਾਈਮ ਮੇਰੇ ਕੋਲ 4-5 ਔਡਰ ਹੈਗੇ ਨੇ ਹੈ ਨਾ ਨਾਲ ਹੁੰਦੇ ਮੈਂ ਤੁਹਾਨੂੰ ਦਿਖਾਈ ਜਾਊਂਗੀ ਅਤੇ ਬ੍ਰਾਈਡਲ 2 ਆਪਾਂ ਲਹਿੰਗੇ ਤਿਆਰ ਕਰ ਰਹੇ ਹਾਂਗੇ ਉਹ ਵੀ ਤੁਹਾਨੂੰ ਜ਼ਰੂਰ ਦਿਖਾਉਂਗੀ ਹੈਵੀ ਸੂਟ ਆ ਰਹੇ ਨੇ ਅੱਗੇ ਜਿਵੇਂ ਜਿਵੇਂ ਸੀਜ਼ਨ ਆ ਰਿਹਾ ਅਤੇ ਮੈਂ ਤੁਹਾਨੂੰ ਵੀ ਇਹ ਰਿਕੁਐਸਟ ਕਰੂੰਗੀ ਜੀ ਜੇ ਤੁਸੀਂ ਹੈ ਨਾ ਸੂਟ ਬਣਵਾਉਣਾ ਚਾਹੁੰਦੇ ਹੋ ਵੀ ਤੁਹਾਡੇ ਘਰ ਦੇ ਵਿੱਚ ਫੰਕਸ਼ਨ ਹੈ ਕੋਈ ਵੀ ਪ੍ਰੋਗਰਾਮ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਨਾ ਟਾਈਮ ਦੇ ਦਿਆ ਕਰੋ ਠੀਕ ਹੈ ਜੀ ਤਾਂ ਕਿ ਆਪਾਂ ਆਰਾਮ ਦੇ ਨਾਲ ਚੰਗੀ ਤਰ੍ਹਾਂ ਤਸੱਲੀ ਦੇ ਨਾਲ ਕੰਮ ਕਰਵਾ ਸਕੀਏ ਕਾਹਲ ਦੇ ਕੰਮ ਨੇ ਜਿਹੜੇ ਖਰਾਬ ਹੋ ਜਾਂਦੇ ਨੇ ਨਾਲੇ ਮੈਨੂੰ ਸਟ੍ਰੈਸ ਹੋ ਜਾਂਦਾ ਹਾਏ ਫਿਰ ਮੈਂ ਵਰਕਰ ਨੂੰ ਫੋਨ 'ਤੇ ਫੋਨ ਉਹ ਮੈਨੂੰ ਕਹਿੰਦਾ ਮੈਡਮ ਜੀ ਤੁਸੀਂ ਰੁਕ ਜਾਓ ਪਤਾ ਮੈਨੂੰ ਛੇਤੀ ਬਣਾ ਛੇਤੀ ਬਣਾ ਨਾਲੇ ਫਿਰ ਤੁਸੀਂ ਫੋਨ ਕਰੀ ਜਾਂਦੇ ਹੋ ਜੀ ਸਾਡੇ ਇੰਨੇ ਦਿਨ ਰਹਿ ਗਏ ਇਸ ਕਰਕੇ ਭੈਣ ਬਣ ਕੇ ਰਿਕੁਐਸਟ ਹੀ ਹੈ
ਤੇ ਤੁਸੀਂ ਪਹਿਲਾਂ ਆਰਡਰ ਦੇ ਦਿਆ ਕਰੋ ਤੇ ਕਈ ਭੈਣਾਂ ਮੇਰੇ ਨਾਲ ਗੁੱਸੇ ਹੋ ਗਈਆਂ ਵੀ ਤੁਸੀਂ ਸਾਡਾ ਕੰਮ ਨਹੀਂ ਫੜਿਆ। ਦੇਖੋ ਜੀ ਮੈਂ ਮਹੀਨੇ ਡੇਢ ਮਹੀਨੇ ਦੇ ਵਿੱਚ ਨਹੀਂ ਬਣਾ ਸਕਦੀ, ਹੈ ਨਾ, 8-8 ਸੂਟ ਬਣਾ ਕੇ ਦੇਣੇ ਨਹੀਂ, ਮੁਸ਼ਕਿਲ ਹੈ ਕਿਉਂਕਿ ਤੁਹਾਡੇ ਤੋਂ ਪਹਿਲਾਂ ਹੋਰ ਵੀ ਬਹੁਤ ਸਭ ਦੀ ਪੇਮੈਂਟ ਆਈ ਹੁੰਦੀ ਆ। ਇੱਕ ਦੀਦੀ ਰੁੱਸ ਗਈ ਮੇਰੇ ਨਾਲ, ਕਹਿੰਦੇ ਤੂੰ ਅੱਜ ਮੈਨੂੰ ਸਿਰਫ 6 ਸੂਟਾਂ ਨੂੰ ਜਵਾਬ ਦੇਤਾ ਵੀ ਮੈਂ ਮੇਰੇ ਕੋਲ ਮੈਂ ਤੁਹਾਨੂੰ ਦਿੱਤੇ ਨਹੀਂ, ਹੈ ਨਾ, ਵੀ ਬਣਾ ਦੀ 35-40 ਦਿਨ ਦਿੱਤੇ ਸੀ ਉਹਨਾਂ ਨੇ ਮੈਨੂੰ ਵੀ ਬਣਾ ਕੇ ਦੇ ਦੀ, ਕਿਉਂਕਿ ਜੀ ਜਿਹੜੇ ਨੂੰ ਹੁਣ ਪਹਿਲਾਂ ਆਪਾਂ ਜਿਹਨਾਂ ਤੋਂ ਆਪਾਂ ਪੇਮੈਂਟ ਲਈ ਬੈਠੇ ਉਹਨਾਂ ਨੂੰ ਵੀ ਆਪਾਂ ਟਾਈਮ ਦਿੱਤਾ ਹੁੰਦਾ ਜੀ ਇਸ ਟਾਈਮ ਤੱਕ ਬਣਾ ਦਾਂਗੇ। ਬਾਕੀ ਗਰਮੀ ਦਾ ਟਾਈਮ ਰਿਹਾ, ਵਰਕਰ ਸਲੋ ਰਹੇ ਨੇ, ਸਟਿਚਿੰਗ ਵਾਲਿਆਂ ਕੋਲ ਭੀੜ ਹੈਗੀ, ਇਸ ਤੋਂ ਅੱਗੇ ਤਾਂ ਵਿਆਹ ਦਾ ਸੀਜ਼ਨ ਆਊਗਾ ਹੋਰ ਵੀ ਭੀੜ ਹੁੰਦੀ ਹੈ। ਇਸ ਕਰਕੇ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਜੀ ਤੁਸੀਂ ਬਿਲਕੁਲ, ਹੈ ਨਾ, ਵਿੱਚ ਆਰਡਰ ਨਾ ਦਿਓ ਵੀ ਜੀ ਡੇਢ ਮਹੀਨਾ ਰਹਿ ਗਿਆ, ਮਹੀਨਾ ਰਹਿ ਗਿਆ, ਸਾਡਾ ਆਰਡਰ ਬਣਾ ਦਿਓ। ਘੱਟ ਤੋਂ ਘੱਟ ਮੈਨੂੰ 3 ਮਹੀਨਿਆਂ ਦਾ ਟਾਈਮ ਦਿਓ ਜੀ, ਤੁਹਾਡਾ ਜੇ ਆਰਡਰ ਵੱਡਾ ਜੇ ਚਲੋ ਛੋਟਾ 2 ਮਹੀਨਿਆਂ ਦੇ ਵਿੱਚ ਵੀ ਬਣ ਜਾਂਦਾ, ਠੀਕ ਹੈ। ਅਤੇ ਜੇ ਤੁਹਾਡਾ ਹੈਗਾ ਜੀ ਵੀ 1 ਸੂਟ ਹੈ 2 ਸੂਟ ਹੈਗਾ, ਚਲ ਕੋਈ ਗੱਲ ਨਹੀਂ, ਫਿਰ ਉਹ ਮੈਂ ਮਹੀਨੇ ਦੇ ਵਿੱਚ ਕਢਾ ਦਿੰਦੀ ਹਾਂ, ਪਰ ਇਸ ਤਰ੍ਹਾਂ ਨਹੀਂ ਹੈਗਾ ਜੀ 15 ਦਿਨਾਂ 'ਚ, 20 ਦਿਨਾਂ 'ਚ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਆ ਗਿਆ, ਮੁਸ਼ਕਿਲ ਵਾਲੀ ਗੱਲ ਹੁੰਦੀ ਹੈ ਕਿਉਂਕਿ ਪਹਿਲਾਂ ਹੀ ਮੇਰੇ ਕੋਲ ਜਿੰਨੇ ਵਰਕਰ ਨੇ ਆਰੀ ਵਾਲੇ ਕੋਲ ਇੰਨਾ ਢੇਰ ਲੱਗਿਆ ਪਿਆ, ਮਸ਼ੀਨ ਵਾਲੇ ਕੋਲ ਪਿਆ, ਹੈਂਡ ਵਰਕ ਵਾਲੇ ਕੋਲ ਪਿਆ, ਪੇਂਟ ਵਾਲੇ ਕੋਲ ਪਏ ਨੇ, ਜਿਹੜਾ ਪੇਂਟ ਵਾਲਾ ਵਰਕਰ ਹੈ, ਟੇਲਰ ਕੋਲ ਮੇਰੇ ਅੰਤੀ ਨਹੀਂ ਹੈਗਾ ਟੇਲਰ ਕੋਲ ਕਿੰਨੇ ਸੂਟ ਪਏ ਨੇ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਵੀ ਸਾਡੇ ਡਿਜ਼ਾਈਨ ਤੁਹਾਨੂੰ ਵਧੀਆ ਲੱਗੇ ਹੋਣੇ, ਜੇ ਡਿਜ਼ਾਈਨ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ, ਚੈਨਲ 'ਤੇ ਨਵੇਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ, ਠੀਕ ਹੈ ਜੀ, ਫਿਰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੀ ਸਤਿ ਸ਼੍ਰੀ ਅਕਾਲ।